सतनाम वाहेगुरु जी का खालसा श्री वाहेगुरु जी की फतेह। मेरे प्यारे वीरों भैनों गुरसिखों, आज गुरपुरब के मौके पर ये शोभा यात्रा जिहड़ी बड़े जोश नाल बड़े प्यार नाल निकाली गई है, इनू देख के दिल बड़ा खुश होंदा है। लख लख मुबारकां। पर फिर मन विच विचार आंदे ने, जदों असीं हरबाणी पढ़ने हाँ कि असीं मौके नाल नहीं पहचान सके, समां अच्छू लंघ गया और हुण भी लंघ रहा है। उस टाइम नहीं पहचानिया, हुण भी नहीं पहचानिया और अगे भी पता नहीं। ये गुरुआं अवतारां पैगंबरां दी पता नहीं छुप के चले जाते हैं, डंक बजाते ने पर सानू समझ नहीं आती। बेनती करिए कि महाराज जदों तुसीं मात लोग जानते हो अपने भगतां प्यारियां नूं सोझी बख्शो, वो तुहानूं पहचान लैन। गुरु नानक देव जी महाराज आए तो किन्नियां ने पहचानिया, भैन नानकी ते भाई लालो बाला ते मरदाना होर दो चार होणगे, उन्होंने अपना कितना डंक बजाया हिंदुस्तान तो बजाते बजाते वो बगदाद तक चले गए। गुरु अर्जन देव जी महाराज ने शहीदी पा दी, गुरु तेग बहादुर ने अपने आप को कुर्बान कर दिता, पर अपनी इंसानियत को संसार में उच्चा रखने वास्ते परमात्मा कुर्बानियों का फल दिंदा है। पर ये बाद च पता चलता है, गुरु तेग बहादुर जी नूं उस कुर्बानी का फल मिलिया कि वो अज ब्रह्मा की पदवी पर बिठाए गए ने। उस तो बाद गुरु गोबिंद सिंह जी महाराज ने कुर्बानियां कीतियां, उन्होंने बच्चे जीत का जुजार जोराबाद से फतेह सिंह जीत का जुजार फिर मात लोग आए, हूँ साढ़े सामने डंक बजाए जीत ते फिर चले गए। जुजार अज भी संसार में है ना, सामने ने, पर असं कि कदर पा रहे अज भी नहीं अभी पहचान रहे। जोराबाद सिंह ते फतेह सिंह उन्होंने अपना थोड़ा जिहा लेख भी दसिया है कि किस तरह उन्होंने कुर्बानी की। आओ वीरो देखिए, जिस वेले जोरावर फतेह सिंह नूं प्यार दिता सी गुजरी दादी, मस्तक चुंब के पिठ थापी दिती लगाई आ, बच्चों मैनू अज खुशी मैं बिना गोबिंद तुहाडी कीती शादी, लाड़ी मौत नाल परनाई आ। बच्चिया क्या तन वड्याई तेरी अम्मा, अमड़ी शीस नवाई आ, सानू नज़र आउंदा साढ़े पिता ने बदल देना समा, पुरख अकाल दया कमाई आ, उसने मार्ग लाउणा नवा, बाग गोबिंद हाथ फड़ाई आ। परमात्मा ने नवा मार्ग लाने वास्ते गोबिंद के हाथ में बाग पकड़ा दिते और दोवां बच्चों ने फिर दोवां ने अपने हाथ रख के उत्ते करना थोड़ा बाहर नूं खिचाई आ। गुस्से में आण के कहा, वेखी कि साढ़े अंदरों डोल ना जाई साड़िया मना, मन कल्पना बिच लगाई आ। उन्हें अपने कन्न खिचे, ये साड़िया मना कि डोल ना जाई है। कहिंदे क्यों, गुरु अर्जन ने लिख के 1430 पन्ना नानक मोहर दिती लगाई आ, गोबिंद के हिस्से आया इको कन्ना, जिस किन्ने की समझ किसे ना पाई आ, जिसने दीन मजहब का तोड़ना बनना हद हदूद देनी गवाई आ, उसने सारिया जड़िया साड़िया दीना मजबा हिंदू मुस्लिम सिख ईसाई के बन्ने पे ने बटा पे ये सारिया तोड़ देनिया ने, ये गोबिंद के हाथ बाग फड़ाई गई। फिर दोवे ने टिक टिकी काल पुरख नाल लगाई और अपना उन्होंने कुर्बान कर दिता। फिर गुरु अर्जन देव जी महाराज ने एक छोटा जहा पर्ची लिखी सी जिस दे पिछे लिखा हा, वो मजमून से गोविंद उन्ना चेर प्यारे कर ना सके सिख,
ਜਿੰਨਾ ਚਿਰ ਆਪਣੇ ਬੱਚੇ ਨਾਲ ਭੇਟ ਕਰਾਈ ਆ ਉਨਾ ਚਿਰ ਸ੍ਰਿਸ਼ਟੀ ਨਾ ਸਕੇ ਜਿੱਤ ਪੂਰੀ ਵਰਲਡ ਗਈ, ਜਿੰਨਾ ਚਿਰ ਮਾਇਆ ਮਮਤਾ ਸ਼ੋਧ ਰਿਆ ਨਾਲ ਜਗਤ ਲੜਾਈ ਆ। ਇਹ ਗੁਰੂ ਅਰਜਨ ਦੇਵ ਜੀ ਮਹਾਰਾਜ ਲਿਖ ਕੇ ਗਏ ਹੈ। ਜਿਸ ਵੇਲੇ ਕਲਯੁਗ ਅੰਤ ਹੋਵੇ ਅੰਧੇਰੀ ਰਾਤ, ਸੱਚਾ ਚੰਦ ਨਾ ਕੋਈ ਚਮਕਾਈ ਆ, ਉਸ ਵੇਲੇ ਪੁਰਖ ਕਾਲ ਨੂੰ ਲੈ ਕੇ ਸਾਥੀ ਸੱਜਣ ਹੋ ਕੇ ਵੇਸ ਵਟਾਈ ਆ। ਉਹ ਸਮਾਂ ਹੋਣ ਸੀ ਜਦੋਂ ਉਸਨੇ ਕਿਹਾ ਕਿ ਗੋਬਿੰਦ ਆਏਗਾ ਪੁਰਖ ਕਾਲ ਨੂੰ ਨਾਲ ਲੈ ਜਾਏ। ਜ਼ੋਰਾਵਰ ਫਤਿਹ ਸਿੰਘ ਨੇ ਕਿਹਾ ਸਾਡਾ ਲੈਣਾ ਅਜੇ ਫਿਰ ਕੁਛ ਹੋਰ ਬਾਕੀ। ਕੀ ਬਾਕੀ ਉਹਨਾਂ ਦਾ? ਉਸ ਦੇ ਨਾਲ ਮਿਲ ਕੇ ਅਸੀਂ ਹਿਸਾਬ ਲਈਏ ਮੁਕਾਈ ਆ। ਕਹਿੰਦੇ ਅਜੇ ਸਾਡਾ ਹਿਸਾਬ ਨਹੀਂ ਮੁੱਕਿਆ, ਮੁਕਾ ਲਾਂਗੇ ਅਸੀਂ ਆਪਣਾ ਹਿਸਾਬ ਕਿਸ ਤਰ੍ਹਾਂ। ਹੁਣ ਤਾਂ ਅਸੀਂ ਆਉਂਦੇ ਵਿੱਚ ਕੰਧ ਦੁਸ਼ਮਣ ਦੇਣ ਸਜਾਈ ਆ, ਹੁਣ ਸਾਨੂੰ ਦੁਸ਼ਮਣ ਨੇ ਸਜ਼ਾ ਦਿੱਤੀ ਹੈ। ਫਿਰ ਅਸੀਂ ਖੁਸ਼ੀ ਨਾਲ ਵਾਰਨਾ ਆਪਣਾ ਬੰਦ ਬੰਦ ਬੰਦਗੀ ਦਾ ਨੂਰ ਰਾਹ ਚਲਾਈ ਆ। ਪਰਮਾਤਮਾ ਨੇ ਗੀਤ ਗਾਉਣਾ ਆਤਮ ਪਰਮਾਤਮ ਛੰਦ ਢੋਲਾ ਇੱਕ ਲਾਈ ਆ। ਅਸੀਂ ਭਗਤਾਂ ਦੀ ਖਾਤਰ ਭਗਤ ਦੁਆਰੇ ਦੀ ਨੀਹਾਂ ਵਿੱਚ ਆ ਕੇ ਲੈਣਾ ਆਨੰਦ, ਆਪਣਾ ਆਪ ਪਿਆਰ ਪ੍ਰੀਤੀ ਵਿੱਚ ਭੇਟ ਕਰਾਈ ਆ। ਉਹਨਾਂ ਕਿਹਾ ਫਿਰ ਅਸੀਂ ਇੱਕ ਭਗਤ ਦੁਆਰ ਬਣੇਗਾ ਭਗਤਾਂ ਦਾ, ਉਹਨਾਂ ਦੀ ਨੀਹਾਂ ਦੇ ਵਿੱਚ ਦੋਏ ਆਨੰਦ ਲੈਣਗੇ। ਹੁਣ ਉਹ ਦੋਨੋਂ ਜ਼ੋਰਾਵਰ ਅਤੇ ਫਤਿਹ ਸਿੰਘ ਮਨਜੀਤ ਅਤੇ ਜਗਦੀਸ਼ ਬਣ ਕੇ ਆ ਗਏ, ਪਰ ਦੋਵਾਂ ਨੇ ਆਪਣੇ ਆਪ ਨੂੰ ਕਾਲਪੁਰ ਦੇ ਚਰਨਾਂ ਵਿੱਚ ਸ਼ਹੀਦ ਕਰਕੇ ਭਗਤ ਦੁਆਰ ਬਣਿਆ। ਉਹਨਾਂ ਦੀ ਨੀਹਾਂ ਵਿੱਚ ਉਹਨਾਂ ਦੀਆਂ ਅਸਥੀਆਂ ਰੱਖੀਆਂ ਗਈਆਂ, ਔਰ ਦੋਨੋਂ ਬੱਚੇ ਇੱਕ ਇੰਦਰ ਅਤੇ ਇੱਕ ਸ਼ਿਵਜੀ ਦੀ ਪਦਵੀ ਪਰ ਚਲੇ ਗਏ। ਇਹ ਸਾਰੀਆਂ ਚੀਜ਼ਾਂ ਹੁਣ ਮਾਤ ਲੋਕ 'ਚ ਹੋਈਆਂ ਨੇ, ਪਰ ਅੱਜ ਅਸੀਂ ਵੀ ਅਜੇ ਵੀ ਨਹੀਂ ਅਸੀਂ ਪਹਿਚਾਣ ਸਕੇ। ਪੰਥ ਖਾਲਸਾ ਬੇਨਤੀ ਹੈ ਕਿ ਜਾਗੋ, ਜੇ ਕਿਸੇ ਨੂੰ ਖੋਜ ਹੈ ਤਾਂ ਪੜ੍ਹੋ ਸੁਣੋ ਅਤੇ ਵਿਚਾਰੋ ਅਮਲ ਕਰੋ ਕਿ ਉਹ ਆਇਆ ਨਾਲ ਲਿਆਇਆ ਪੁਰਖ ਅਕਾਲ ਨੂੰ, ਹੁਣ ਆ ਕੇ ਉਸਨੇ ਬਦਲੀ ਕਰ ਦਿੱਤਾ। ਹੁਣ ਉਹਨੇ ਸੰਸਾਰ ਸਾਰੇ ਨੂੰ ਇੱਕ ਕਰਨ ਦਾ ਕੀਤਾ ਹੈ, ਇੱਕ ਨਾਮ ਇੱਕ ਵਿਧਾਨ ਇੱਕ ਭਗਤ ਦੁਆਰ ਇੱਕ ਨਿਸ਼ਾਨ ਇੱਕੋ ਨਿਯਮ ਇੱਕੋ ਵਿਧਾਨ, ਸ਼ਾਦੀਆਂ ਦਾ ਇੱਕ ਵਿਧਾਨ ਅੰਤਿਮ ਸਮੇਂ ਦਾ ਇੱਕ ਵਿਧਾਨ, ਇਹ ਸਾਰਾ ਕੁਛ ਆ ਗਿਆ ਹੈ। ਸਿਰਫ ਹਰ ਬਾਣੀ ਪੜ੍ਹਨ ਦੀ ਜ਼ਰੂਰਤ ਹੈ, ਸਮਝਣ ਦੀ ਜ਼ਰੂਰਤ ਹੈ। ਮਾਲਕ ਮਿਹਰ ਕਰੇ, ਹੁਣ ਉਹਨੇ ਇੱਕ ਨਾਮ ਸਾਰੀ ਸ੍ਰਿਸ਼ਟੀ ਦਾ ਬਖਸ਼ਿਸ਼ ਕਰ ਦਿੱਤਾ। ਗੋਬਿੰਦ ਨੇ ਕਿਹਾ ਇਹ ਕਾਲਪੁਰ ਪਰਮਾਤਮਾ ਜੇ ਤੂੰ ਇੱਕ ਹੀ ਤਾਂ ਇੱਕੋ ਨਾਮ ਦੇ ਦੇ, ਅਤੇ ਪਰਮਾਤਮਾ ਨੇ ਬਖਸ਼ਿਸ਼ ਕੀਤੀ। ਕਹਿੰਦੇ ਕਲਯੁਗ ਅੰਤਮ ਦੱਸਾਂ ਇੱਕੋ ਨਾਮ, ਆਦ ਜੁਗਾਦ ਸਮਝ ਕਿਸੇ ਨਾ ਆਈ ਆ। 994 ਚੌਂਕੜੀ ਯੁਗ ਬਾਅਦ 3900 ਚਲ ਪੁਰਖ ਅਕਾਲ ਆਪੇ ਬਖਸ਼ੇ ਆਪਣੇ ਹੱਥ ਰੱਖੇ ਵਡਿਆਈ ਆ। 9 ਖੰਡ 7 ਦੀਪ ਇਸ ਵਿੱਚੋਂ ਰਹਿਣ ਕੋਈ ਨਾ ਪਾਏ। ਵੀਰੋ ਜਾਗੀਏ, ਪੜ੍ਹੀਏ, ਸੁਣੀਏ, ਸਾਰਾ ਸੰਸਾਰ ਬਦਲੀ ਹੋ ਚੁੱਕਾ ਹੈ, ਪਰਮਾਤਮਾ ਨੇ ਕਰ ਦਿੱਤਾ ਹੈ। ਅਸੀਂ ਐਵੇਂ ਹੀ ਆਪਸ ਵਿੱਚ ਝਗੜੇ, ਕੋਈ ਮਸਜਿਦ ਵਾਸਤੇ ਰੋ ਰਿਹਾ ਹੈ, ਕੋਈ ਮੰਦਰਾਂ ਵਾਸਤੇ ਰੋ ਰਿਹਾ ਹੈ। ਅਸੀਂ ਨਵੇਂ ਤੋਂ ਨਵੇਂ ਗੁਰਦੁਆਰੇ ਬਣਾਏ ਜਾ ਰਹੇ ਹਾਂ। ਆਪਣਾ ਪੰਜ ਤੱਤ ਸਰੀਰ ਦਾ ਗੁਰਦੁਆਰਾ ਬਣਾਓ, ਪਵਿੱਤਰ ਬਣਾਓ, ਛੱਡੋ ਇਹ ਨਸ਼ਿਆਂ ਇਹ ਖਾਣ ਪੀਣ ਵਾਲੀਆਂ ਚੀਜ਼ਾਂ ਦਾ। ਇਸ ਤਲੀ ਮੁਸਲਮਾਨ ਵੀਰੋ ਜ਼ੁਲਮ ਕੀਤੇ ਜੰਗੀਰ ਬਾਦਸ਼ਾਹ ਨੇ, ਤੁਸੀਂ ਤਾਂ ਖੁਦ ਕਹਿਣਾ ਚਾਹੀਦਾ ਕਿ ਜਿਹੜੇ ਸਾਡੇ ਮੁਸਲਮਾਨਾਂ ਨੇ ਜ਼ੁਲਮ ਕੀਤੇ ਅਸੀਂ ਭੁਗਤ ਰਹੇ ਹਾਂ, ਉਹਨਾਂ ਨੂੰ ਉਟਾ ਦਿਓ, ਕਿਆ ਜ਼ਰੂਰਤ ਹੈ ਉਹਨਾਂ ਦੀ? ਉਹ ਹਿੰਦੂ ਵੀ ਵੀਰ ਕਿਆ, ਤ੍ਰੇਤਾ ਯੁੱਗ ਬੀਤ ਗਿਆ, ਅੱਜ ਕਹਿ ਰਾਮ ਦੇ ਮੰਦਰ ਵਾਸਤੇ ਫਿਰ ਅਸੀਂ ਝਗੜੇ ਕਰਦੇ ਹਾਂ। ਰਾਮ ਦੀ ਗੱਲ ਮੰਨੋ, ਉਹਦਾ ਕਹਿਣਾ ਮੰਨੋ, ਜੋ ਉਹ ਕਹਿ ਕੇ ਗਿਆ ਉਹ ਤਾਂ ਅਸੀਂ ਮੰਨ ਨਹੀਂ ਰਹੇ। ਐਵੇਂ ਮੂਰਤੀਆਂ ਬਣਾ ਕੇ ਲੜਾਈ ਦਾ ਕਾਰਨ ਬਣ ਰਹੇ ਹਾਂ। ਸਾਨੂੰ ਜਾਗਣ ਦੀ ਜ਼ਰੂਰਤ ਹੈ। ਆਓ, ਇੱਕ ਤੁਰ ਜਲਾਸ ਹੋਇਆ ਪਰਮਾਤਮਾ ਦੇ ਘਰ, ਜਿਹਦੇ ਵਿੱਚ ਕਲਯੁਗ, 23 ਅਵਤਾਰ, 10 ਗੁਰੂ ਔਰ 3 ਪੈਗੰਬਰ, ਸਾਰਿਆਂ ਨੇ ਹਿੱਸਾ ਲਿਆ। ਉਹ ਨੈਕਸਟ ਐਪੀਸੋਡ ਜਿਹੜੀ ਆਏਗੀ ਉਸ ਵਿੱਚ ਦੱਸਾਂਗੇ ਕਿ ਉਹ ਸਾਰੇ ਕੀ ਫਰਿਆਦ ਕਰ ਰਹੇ ਨੇ। ਉਹ ਤਾਂ ਸਾਰੇ ਇੱਕੋ ਗਏ ਨੇ, ਸੱਚਖੰਡ ਵਿੱਚ ਸਾਰੇ ਮਿਲ ਗਏ ਨੇ, ਇੱਕੋ ਜਗ੍ਹਾ ਬਹਿ ਰਹੇ ਨੇ। ਅਸੀਂ ਫਿਰ ਵੀ ਅਲੱਗ ਅਲੱਗ ਇੱਥੇ ਬਹਿ ਕੇ ਆਪਣੀਆਂ ਅਲੱਗ ਅਲੱਗ ਡਫਾਲੀਆਂ ਵਜਾਈਏ, ਅਲੱਗ ਅਲੱਗ ਪੁਆੜੇ ਪਾ ਕੇ ਰੱਖੇ ਨੇ। ਆਓ, ਅਸੀਂ ਵੀ ਸਾਰੇ ਮਿਲ ਜਾਈਏ।
ਸਾਰੇ ਗਲੇ ਮਿਲੀਏ, ਹਿੰਦੂ ਮੁਸਲਿਮ ਸਿੱਖ ਈਸਾਈ ਜੈਨੀ ਬੋਧੀ ਪਾਰਸੀ, ਭੁੱਲ ਜਾਈਏ ਆਪਣੇ ਆਪਣੇ ਅਲੱਗ ਅਲੱਗ। ਇਹ ਸਮਾਜ ਇੱਕੋ ਹੈ, ਧਰਮ ਉਹ ਹੈ ਇਨਸਾਨੀਅਤ, ਉਹ ਜਕਾਰਾ ਹੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਤੂੰ ਮੇਰਾ ਮੈਂ ਤੇਰਾ, ਮਹਾਰਾਜ ਇੱਕ ਹੈ, ਸ਼ੇਰਾਂ ਦਾ ਸ਼ੇਰ ਬੱਬਰ ਸ਼ੇਰ, ਜਿਹਦੇ ਕੋਲੋਂ ਗੁਰੂ ਪੀਰ ਅਵਤਾਰ ਪੈਗੰਬਰ, ਧਰਤੀ ਅਸਮਾਨ ਸਾਰੇ ਥਰ ਥਰ ਕੰਬਦੇ ਨੇ। ਔਰ ਵਿਸ਼ਨੂੰ ਦੇਵਤਾ ਨਹੀਂ, ਵਿਸ਼ਨੂੰ ਭਗਵਾਨ ਸਾਰਿਆਂ ਨੂੰ ਪਾਲਣ ਵਾਲਾ ਵੀ ਹੋਈ ਹੈ। ਆਓ ਉਹਦੀ ਜੈ ਕਰੀਏ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।